उत्थे मैं जाके गल की भी मास्टर जी ने नहीं यह गल की बाईकाट वाली कुछ की तो कहते भी अं सारे बंदे टहन में तैयार हाँ भी उन्हें यह गल कही है कि मेरा बाईकाट कर दो। एक मास्टर जी होर सन पहला वो आते मैं नहीं जा नहीं सकता आख्या भी चल तू थोड़ी बहुत भी खर्चा वर्चा दे दो आख लगा नहीं मैं नहीं जाना चलो फतेहपुर हम बुलाई उन्हें बुलाई मैं नहीं जाना अही आख्या भी चलो कि जिमें तीन चंगा लगता उ कर ला आता मेरा बाईकाट कर दो। नहीं जुर्माने बारे उदो कोई गल नहीं हुई तुम पता है सिर्फ दो लाइन दिल्ली कहते चलो मैं नहीं जा सकता नहीं जा सकता कहते भी कारण यह है कि एक तो मेरी दो बेटियां जवान आ घर होर कोई नहीं है उन्होंने मैं छड़ के नहीं जा सकता रात नहीं वह कहना बाईकाट पंचायत ने कहा भी तेरा बाईकाट कर दे उस बाद कहना मैं डिप्रैशन चा मेरा परिवार भी मैं आत्महत्या कर लग्या इहदे लई साडे पिंड दी पंचायत जिम्मेवार है जिहड़ा मैं समाजिक जिहड़ी क्रिटिसाइज समाजिक जिहड़ा बाईकाट आ उह शायद कर सकदा वा पर मैं धार्मिक जिहड़ा बाईकाट मेरा कीता जा रहा गुरु घर नूं तोड़िया जा रहा वा उह मैं बिल्कुल सहन नहीं कर सकदा इहदे नाल बड़ा मरिया चंगा पत्रकार हैगा मैं ते मैनूं फोन करके कह रहे हैं चीज तो फिर तुम जिम्मेवारी लेंदे हो तो बाईकाट का मतलब कि बाईकाट का झार तो किसी ने नहीं दिता जुर्माना लगाया जा सकता जी लड़ाई दल नहीं जा रहा जी मैं सिर्फ तुम्हें पूछ रहा भी तुम जिम्मेवारी लेंदे हो मैनू वह बंदा फोन करके कह रहा भी मैं तो मेरा परिवार जी आत्महत्या कर लगे फिर तुम जिम्मेवारी लेंदे हो समाजिक बाईकाट का असीं जे किसानी आगू आंदे नाल जिहड़े जिहड़े संयुक्त किसान मोर्चे दे आगू ने जी जे असीं उहनां नाल भी गलबात करिए क्या उहनां नूं पता भी तुसीं समाजिक बाईकाट भी जां उहनां ने कोई कॉल दित्ती आ भी पिंडां चों जे नहीं कोई आउंदा तां उहदा समाजिक बाईकाट कर दिओ। अच्छा जी असली रंजिश इह आ कि सरपंच नाल मेरे नाल पिछले 6 महीने पहलां सरपंच नाल थोड़ी जिही मेरी तां ठां होई सी उस गल दी रंजिश कढ़ी जा रही है। नहीं समाजिक बाईकाट वाली तो जी मैं जे हुण मैं किसान आगूआं नूं भी पुछणा बई कितें तुहाडी किसे दी कॉल तो नहीं हैगी संयुक्त किसान मोर्चे की बई जे पिंडां चों कोई बंदा नहीं हुंदा तां समाजिक बाईकाट कर दिओ ये तो गलत गल है ना जी। दिल्ली विखे लंबे समय तो किसान अंदोलन चल रहा तो इस अंदोलन नूं हर कोई समर्थन भी दे रहा कई पिंडां विच मते पास किए गए कि जेकर कोई व्यक्ति इस अंदोलन ते नहीं जाएगा तो उन्हां दे परिवार नूं जुर्माना किया जाएगा पर जीरा दे पिंड वाड़ा पौ पिंड तो एक अजीबो गरीब मामला सामने आया जेड़ा मंदभागा भी है पिंड विच ही रहिंदे एक व्यक्ति का इस करके बाईकाट किया जाण लगा कि उसने दिल्ली मोर्चे ते जाण तो मना कर दिता ते अपनी मजबूरी का कारण अपने घर विच दो जवान धियां नूं दस्या जिस तों बाद पिंडी पंचायत के दोष ने कि उन्होंने इस व्यक्ति का पिंड चों बाईकाट करन दा ऐलान किया। लो पहला तुहानूं सुणाउंदे आं उस पीड़ित व्यक्ति सुखबीर सिंह दी गलबात। हेलो हां जी मास्टर जी वाहेगुरु जी का खालसा जी की फतेह। वाहेगुरु फतेह असी उठे गए जगदेव के भाऊ के। अच्छा असी ये बचन सारे दसे भी तुसी भाई उन्हूं क्या गल कीती आ मास्टर जी कहंदे आ वी उन्हां ने क्या वी तेरा पावांगे बाईकाट करांगे मैं नहीं ये शब्द कहे जिन्ने बंदे आए कठे होणगे भी उन्हां विच बैठ के जिहड़ी गलती आ उहनूं सुधारीए जे तुसी नौकरी करदे नहीं जा सकदे ते एक मैंबर भावें दूजा मरा भैन जी ते भावें लड़की भी जिन्हां लड़कियां जांदियां जिन्हां बीबियां अपनियां सारियां नगर दियां जे नहीं तुसी मतलब इस तरह करना भी माफी नहीं मंगनी फिर अठ दे 16 दिन लगनगे तुहानूं सुनी जा पहले सारी गल कोई माफी नहीं 2 टर्ना जाना पऊ 8-8 दिन ਜਾਣਾ ਪਊਗਾ ਜਾਣਾ ਮੈਂਬਰ ਨੂੰ ਪੈਣਾ ਹੀ ਦਿੱਲੀ ਪੈਸੇ ਨੀ ਲੈਣੇ ਕਹਿੰਦੇ ਅੰਦਰ ਤੋਂ
ਪੈਸੇ ਕਿਸੇ ਤੋਂ ਵੀ ਨਹੀਂ ਲੈਣੇ, ਜਿਵੇਂ ਮਾਸਟਰ ਤੋਂ ਲਾਏ ਗਏ, ਰਾਮਦੇਵ ਤੋਂ ਲਾਏ ਗਏ ਆ। ਵੀ ਜੇ ਕਿਸੇ ਤੋਂ ਲੈਣੇ ਤੇ ਉਸ ਬੰਦੇ ਤੋਂ ਲੈਣੇ ਆ ਵੀ ਜਿਹੜੇ ਘਰ ਦੀ ਜਾਂ ਕੋਈ ਬਜ਼ੁਰਗ ਚੁੱਕ ਕੇ ਲੈਟਰਿਨ ਕਰਾਉਂਦਾ ਵੀ ਬੜਾ ਔਖਾ। ਤੇ ਜੇ ਬੰਦਾ ਤੁਸੀਂ ਵੀ ਨਹੀਂ ਇਸ ਗੱਲ ਤੇ ਕਿਸੇ ਫੈਸਲੇ ਤੇ ਆਉਂਦੇ ਤੇ ਫਿਰ ਦੋ ਨੰਬਰਦਾਰਾਂ ਨੂੰ ਤੇ ਸਰਪੰਚ ਨੂੰ ਰੋਕਿਆ ਜਾਊਗਾ ਵੀ ਕਿਸੇ ਵੀ ਪੇਪਰ ਤੇ ਸਾਈਨ ਨੀ ਹੋਣਗੇ ਤੇ ਕੱਲੇ ਧੁੜ ਤੇ ਨੀ ਗੀ, ਹੋਰ ਵੀ ਬੰਦਾ ਜੇ ਕੋਈ ਬਾਈਕਾਟ ਕਰਦਾ ਤਾਂ। ਅਸੀਂ ਮਤਲਬ ਸੁਣਿਆ ਤੁਹਾਡਾ ਵੀ ਲੈ ਗਏ ਸੀ, ਉਹਨਾਂ ਦਾ ਵੀ ਲੈ ਆਏ ਆ। ਇਹ ਫੈਸਲਾ ਤੁਸੀਂ ਕਰਨਾ ਆਪ ਸੋਚ ਸਮਝ ਕੇ। ਤੇ ਸਾਡਾ ਤਾਂ ਇੱਕ ਸੇਵਾਦਾਰੀ ਦੇ ਨਾਤੇ ਇਹ ਆ ਵੀ ਨਗਰ ਦੇ ਨਾਲ ਚੱਲੀ ਦਾ ਹੁੰਦਾ, ਨਗਰ ਦੇ ਨਾਲ ਰਹਿਣਾ ਪੈਂਦਾ ਹੁੰਦਾ, ਨਗਰ ਚ ਰਹਿਣਾ ਹੋਵੇ ਤਾਂ ਠੀਕ ਨੀ। ਤੇ ਕੋਈ ਵੀ ਭੈਣ ਭਰਾ ਵੱਖਰਾ ਨੀ, ਚਲੋ ਜਿਹੜੇ ਡੰਗ ਸੋਟੇ ਨੂੰ ਲੜ ਪੈਂਦੇ ਨੇ ਤਾਂ ਬੋਲ ਬਾਲਾ ਹੀ ਹੋਇਆ, ਉਹਨਾਂ ਦੇ ਵੀ ਫੈਸਲੇ ਹੋ ਜਾਂਦੇ ਆ ਠੀਕ ਨੀ। ਉੱਥੇ ਮੈਂ ਜਾ ਕੇ ਗੱਲ ਕੀਤੀ ਵੀ ਮਾਸਟਰ ਜੀ ਨੇ ਨੀ ਇਹ ਗੱਲ ਕੀਤੀ ਬਾਈਕਾਟ ਵਾਲੀ, ਤੁਸੀਂ ਕੀਤੀ ਤਾਂ ਉਹ ਕਹਿੰਦੇ ਵੀ ਅਸੀਂ ਸਾਰੇ ਬੰਦੇ ਕਹਿਣ ਨੂੰ ਤਿਆਰ ਆ ਵੀ ਉਹਨੇ ਇਹ ਗੱਲ ਕਹੀ ਹੈ ਵੀ ਮੇਰਾ ਬਾਈਕਾਟ ਕਰ ਦਿਓ। ਕਿਸ ਤਰ੍ਹਾਂ ਕੋਈ ਪਾਇਆ ਮੂੰਹ ਪੜਿਆ ਪੁੜਿਆ, ਉਹ ਤਾਂ ਕਿਸੇ ਦੀ ਕਿਵਤਾ ਸੀ, ਉਹ ਤਾਂ ਪਈ ਹੋਈ ਆ, ਪਹਿਲਾਂ ਦੀ ਪਈ ਹੋਈ, ਇਸ ਗੱਲ ਤੋਂ ਪਹਿਲਾਂ ਦੀ ਪਈ ਹੋਈ। ਨਵਾਂ ਕੋਈ ਨੀ ਪਾਇਆ ਇਸ ਮਸਲੇ ਚ? ਨਾ ਨਵਾਂ ਕੋਈ। ਹਰਵਿੰਦਰ ਸਿੰਘ ਉਹ ਕਹਿੰਦੇ ਵੀ ਨਵਾਂ ਨੀ ਅਸੀਂ ਕੋਈ ਵੀ ਪਾਇਆ, ਉਹ ਵੇਖਣ ਡਿਆ ਮੋਬਾਇਲ ਹੁਣ ਹਰਵਿੰਦਰ। ਠੀਕ ਆ ਮਾਸਟਰ ਜੀ, ਹੈਲੋ ਠੀਕ ਆ ਵੀ ਉਹਨਾਂ ਨੇ ਫੈਸਲਾ ਇੱਕ ਲਿਆ ਵੀ ਮਾਫ਼ੀ ਨੀ ਸੰਗਤ ਦੇ ਵਿੱਚ ਜੇ 16 ਦਿਨ 8 ਦਿਨ ਮਤਲਬ ਜੇ ਆਪ ਨੀ ਜਾ ਸਕਦੇ ਤੇ ਭੈਣ ਜੀ ਨੂੰ ਜਾਂ ਬੇਟੀ ਨੂੰ ਘੱਲ ਸਕਦੇ ਜੇ ਲੜਕੀਆਂ ਜਾਂਦੀਆਂ ਹੋਰ ਵੀ ਜਾਣਗੀਆਂ ਨਗਰ ਦੀਆਂ ਤੇ ਜ਼ਿੰਮੇਵਾਰੀ ਦੇ ਵਿੱਚ ਹੋਊਗੀ ਨਗਰ ਦੇ ਬੰਦਿਆਂ ਦੀ ਜ਼ਿੰਮੇਵਾਰੀ ਜਿਹੜੀ ਕਮੇਟੀ ਬਣੀ ਆ। ਤੇ ਜੇ ਮਤਲਬ ਫੈਸਲਾ ਤੁਸੀਂ ਬੰਦਿਆਂ 'ਚ ਖੜ ਕੇ ਕਹਿੰਦੇ ਵੀ ਭਾਈ ਜੇ ਮੈਂ ਕੋਈ ਬੋਲਿਆ ਵੀ ਗਿਆ ਤੇ ਮੇਰੇ ਤੋਂ ਗਲਤੀ ਹੋ ਗਈ ਹੈ ਤੇ ਫਿਰ 8 ਦਿਨ ਤੇ ਜੇ ਤੁਸੀਂ ਇਸ ਗੱਲ ਤੇ ਕਿਸੇ ਗੱਲ ਤੇ ਨਹੀਂ ਆਉਂਦੇ ਫੈਸਲਾ ਕੋਈ ਨਹੀਂ ਹੁੰਦਾ ਤੇ ਫਿਰ ਨੰਬਰਦਾਰਾਂ ਦੋਨੋਂ ਤੇ ਸਰਪੰਚ ਨੂੰ ਰੋਕਿਆ ਜਾਊਗਾ ਵੀ ਤੂੰ ਇਹਨਾਂ ਦੇ ਸਾਈਨ ਨੀ ਕਰਨਾ, ਪਲਾਕੇ ਹੋ ਜਾ ਪੇਪਰ ਹੋ ਜੇ। ਵੀ ਨਾਲ ਇਹ ਗੱਲ ਆ ਵੀ ਇਹ ਕਹਿੰਦੇ ਤੇਰੇ ਵਾਸਤੇ ਨੀਗਾ ਲਾਗੂ, ਜਿਹਨੂੰ ਵੀ ਮਤਲਬ ਬਾਈਕਾਟ ਕਰਤਾ ਜਿਹਦਾ ਵੀ ਉਹਦੇ ਨਾਲ ਹੀ ਹੋਊਗਾ ਇਹ ਜਿਹੜਾ ਰਹਿ ਜਾਂਦਾ। ਨਹੀਂ ਮੈਂ ਤਾਂ ਹੈ ਹੀ ਇਕੱਲਾ ਵਾ ਹੁਣ, ਹੁਣ ਤਾਂ ਕੋਈ ਹੋਰ ਤਾਂ ਕੋਈ ਹੈ ਹੀ ਨੀ ਬਾਈਕਾਟ ਵਾਲਾ। ਮੈਂ ਨਹੀਂ ਨਹੀਂ ਆਇਆ ਸੀ ਬੰਦਾ ਇੱਕ ਮੁੜ ਕੇ ਉਹ ਮੰਨਿਆ, ਫਿਰ ਉਹਨੇ ਆਪਦੇ ਘਰ ਦੀ ਵਿਖਾਈ ਵੀ ਆ ਇਹਨੂੰ ਮੈਂ ਚੁੱਕ ਕੇ ਲੈਟਰ ਕਰਾਉਣਾ, ਦੱਸੋ ਕੀ ਕਰਾਂ। ਨਹੀਂ ਕੋਈ ਕੋਸ਼ਿਸ਼ ਕਿਵੇਂ ਵੀ ਹੋਇਆ ਰਹਿ ਤਾਂ ਮੈਂ ਇਕੱਲਾ ਹੀ ਗਿਆ ਵਾਂ। ਚਲੋ ਉਹ ਤਾਂ ਮਾਸਟਰ ਜੀ ਹੁਣ ਆਏ ਨਾ ਵੀ ਕੁਦਰਤ ਵੱਲੋਂ ਜਿੱਥੇ ਕੋਈ ਪੈ ਜਾਵੇ ਤੇ ਬੰਦਿਆਂ ਵਿੱਚ ਜਾਂ ਮਾਫ਼ੀ ਕੋਈ ਛੋਟਾ ਨੀ ਬੰਦਾ ਹੋ ਜਾਂਦਾ। ਨਹੀਂ ਨਹੀਂ ਇਹ ਗੱਲ ਕਹਿਣ ਤੇ ਵੀ ਭਾਈ ਜੀ ਕਰ ਦਿੰਦੇ ਆ ਨਾ, ਛੋਟਾ ਕਹਿਣ ਵਾਲੇ ਕਰ ਦਿੰਦੇ ਆ ਨਾ। ਉਹ ਕੋਈ ਗੱਲ ਨੀ ਮਾਸਟਰ ਜੀ, ਸਾਨੂੰ ਹਰਵਿੰਦਰ ਆ ਆਪਾਂ ਸਾਰੇ ਸੱਜਾ ਨਾਲ ਬਹਿਣ ਖਿਲਾਉਣਾ, ਸਾਨੂੰ ਤੇ ਇਸ ਗੱਲ ਦਾ ਦਰਦ ਆ ਨਾ ਵੀ ਤੂੰ ਸਾਡੇ ਤੋਂ ਵਿਛੜਦਾ ਤੇ ਅਸੀਂ ਤੈਨੂੰ ਕਿਵੇਂ ਛੱਡਾਂਗੇ। ਮੇਰੇ ਕੋਲ ਤਾਂ ਆਖਰੀ ਫੈਸਲਾ ਇੱਕੋ ਹੀ ਆ, ਉਹ ਕੱਲ ਨੂੰ ਮੈਂ ਲਾਈਵ ਹੋਣਾ ਵਾ ਤੇ ਮੈਂ ਇਹੀ ਕਰ ਰਿਹਾ ਵਾ, ਜੇ ਤਾਂ ਇੱਕ ਦੋ ਦਿਨਾਂ ਦੇ ਵਿੱਚ ਸਮਾਜ ਬਾਈਕਾਟ ਦਾ ਫੈਸਲਾ ਵਾਪਸ ਹੁੰਦਾ ਤਾਂ ਠੀਕ ਆ, ਨਹੀਂ ਤੇ ਮੈਂ ਪਰਿਵਾਰ ਸਮੇਤ ਆਤਮਦਾਹ ਕਰ ਰਿਹਾ ਵਾ ਲਾਈਵ। ਨਹੀਂ ਅਸੀਂ ਤਾਂ ਤੈਨੂੰ ਇਸ ਗੱਲ ਤੋਂ ਰੋਕ ਰਹੇ ਹਾਂ, ਅਸੀਂ ਤਾਂ ਕਹਿੰਦੇ ਤੂੰ ਨਗਰ ਨਾ ਰਲ। ਨਹੀਂ ਨਹੀਂ ਮੇਰੇ ਕੋਲ ਕੋਈ ਹੋਰ ਕੋਈ ਚਾਰਾ ਨਹੀਂ ਆ, ਚਰਚ ਬਾਰੇ ਮੈਨੂੰ ਹੀ ਨੀਵੀਆਂ ਵਿਖਾਇਆ ਜਾ ਰਿਹਾ ਵਾ, ਬਸ ਮੇਰੇ ਕੋਲ ਇੱਕੋ ਫੈਸਲਾ ਵਾ। ਫਿਰ ਕੀ ਤੁਸੀਂ ਫੈਸਲਾ ਕਰੋਗੇ? ਮੈਂ ਪਰਿਵਾਰ ਸਮੇਤ ਸੁਸਾਈਡ ਕਰੂੰਗਾ, ਆਤਮਦਾਹ ਕਰੂੰਗਾ। ਆਤਮਾ ਪਿਆ? ਹਾਂ ਨਹੀਂ ਯਾਰ, ਇਹੋ ਜਿਹੀ ਗੱਲਾਂ ਕਰ ਰਹੇ ਆ, ਇਹ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਆਪਦਾ ਬਿਆਨ ਦੇ ਕੇ ਜ਼ਿੰਮੇਵਾਰੀ ਜਿਹੜੀ। ਨਹੀਂ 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 ਇਹੋ ਜਿਹਾ ਮਸਲਾ ਕਿਉਂ ਕਰਨਾ ਆਪਾਂ? ਇਹੀ ਬਸ ਮੇਰੇ ਕੋਲ ਇਹੋ ਚਾਰਾ, ਕੋਈ ਚਾਰਾ ਨਹੀਂ। ਨਹੀਂ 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 ਤੇ ਮੇਰਾ ਫੈਸਲਾ ਤੂੰ ਸਾਰੀ ਪੰਚਾਇਤ ਨੂੰ ਸੁਣਾ ਦੇ, ਮੇਰੇ ਕੋਲ ਕੋਈ ਫੈਸਲਾ ਨਹੀਂ ਕਰਨਾ, ਮੈਂ ਪਰਿਵਾਰ ਸਮੇਤ। ਨਹੀਂ ਨਹੀਂ ਅਸੀਂ ਤੈਨੂੰ ਇੱਕ ਮੌਕਾ ਦੇ ਰਹੇ ਨਾ, ਤੂੰ ਪਰਿਵਾਰ ਨਾਲ ਸਲਾਹ ਕਰਕੇ ਵੀ ਆਪਣੇ ਭਾਈ ਸਾਹਿਬ ਨੂੰ ਬੰਨ ਦਿੰਦੇ ਆ। ਮੈਨੂੰ ਸਲਾਹ ਕਿਸੇ ਨਾਲ ਕਰਨ ਦੀ ਲੋੜ ਨਹੀਂ ਬਸ, ਨਾਲੇ ਮੇਰੇ ਮੇਰਾ ਸਮਾਜਿਕ ਬਾਈਕਾਟ ਹੋ ਰਿਹਾ ਵਾ, ਕਰ ਰਹੇ ਆ, ਨਾਲੇ ਤੂੰ ਮੈਨੂੰ ਹੀ ਨੀਵਾਂ ਵਿਖਾ ਦੇ, ਮੇਰੀ ਗਲਤੀ ਕੱਟ ਰਹੇ, ਮੈਨੂੰ ਹੀ ਮਾਫੀ। ਇਸ ਤੋਂ ਬਾਅਦ ਸੁਖਬੀਰ ਸਿੰਘ ਵੱਲੋਂ ਪੰਜਾਬੀ ਲੋਕ ਚੈਨਲ ਨਾਲ ਰਾਬਤਾ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਉਹ ਆਪਣੇ ਪਰਿਵਾਰ ਸਮੇਤ ਆਤਮ ਹੱਤਿਆ ਕਰ ਲੈਣਗੇ ਤੇ ਇਸ ਦੀ ਜ਼ਿੰਮੇਵਾਰ ਪੰਚਾਇਤ ਹੋਵੇਗੀ। ਜਿਸ ਤੋਂ ਬਾਅਦ ਗੁਰਨਾਮ ਸਿੰਘ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਜਦੋਂ ਉਹਨਾਂ ਨੂੰ ਕਾਰਨ ਪੁੱਛਿਆ ਗਿਆ ਤਾਂ ਉਹ ਕੁਝ ਹੋਰ ਹੀ ਬੋਲਦੇ ਨਜ਼ਰ ਆਏ।
हाँ जी गुरनाम सिंह जी। हाँ जी जगदीप सिंह थली बोल रहे हैं जी, मैं पंजाबी लोक चैनल तो। हाँ जी पंजाबी लोक चैनल तो जगदीप सिंह थली गल कर रहे हैं जी मैं। अच्छा जी ते सुखबीर सिंह दे नाल की मसला है जी तुहाडा? साडा कोई मसला नहीं भाजी। हाँ जी वो तो चलो उधर वोटां वाटा अद जा वागरू दिल्ली जान दे हुन बारे आने हां ते उन्हें है नहीं तो सारे जिन्ने ही ना 100-200 बंदा एक मास्टर जी और साना पहला वो आंदे मैं नहीं जा नहीं सकता आख्या भी चल तू थोड़ी बड़ा पे खर्चा वर्चा दे दो। हाँ। ए आख लगा नहीं मैं नहीं जाना चलो फतेह फतेही हम बुलाई उन्हें बुलाई। हाँ जी आंदा भी मैं नहीं जाना अही आख्या भी चलो कि जिवें तैनूं चंगा लगता उवें कर ला आंदा मेरा बाईकाट कर दो ते अही आख्या भरावा बाईकाट ही आ फिर जदों चलो नहीं तेरा इरादा नहीं वह कहना बाईकाट का तो पंचायत ने कहा भी तेरा बाईकाट कर दे ते उस तो बाद कहना मैं डिप्रैशन चा मेरा परिवार भी मैं आत्महत्या कर लग्या इहदे लई साडे पिंड की पंचायत जिम्मेवार है वह पत्रकार नूं मैनू एक पत्रकार हैगा मैं ते मैनू फोन करके कह रहे ये चीज़ ते फिर तुसी जिम्मेवारी लैंदे हो ते बाईकाट का मतलब कि बाईकाट का इतिहार तो किसी ने नहीं दिता जुर्माना लगाया जा सकता जी ते पंचायत जिम्मेवारी पिंड का सरपंच ते पंचायत ਵੀਰ ਜੀ ਉਹ ਤੇ ਉਹਨੂੰ ਆਖਿਆ ਸੀ ਚੱਲ ਖਰਚਾ ਵਰਚਾ ਦੇ ਦੇ ਕੋਈ ਗੱਲ ਨਹੀਂ ਬਾਈਕਾਟ ਕਾਹਦਾ ਉਹ ਜਦੋਂ ਖਰਚੇ ਦੀ ਤੁਸੀਂ ਗੱਲ ਕਹਿ ਤੀ ਉਹ ਤੋਂ ਬਾਅਦ ਸਮਾਜਿਕ ਬਾਈਕਾਟ ਦੀ ਗੱਲ ਕਿਵੇਂ ਆ ਗਈ ਜੀ ਫਿਰ ਉਹ ਤੁਸੀਂ ਐਵੇਂ ਨਾ ਨਾ ਲੜਾਈ ਵਾਲੇ ਦਲ ਜਾਓ ਕੋਈ ਉਹਨੂੰ ਕੋਈ ਮਾਰੀ ਲੜਾਈ ਵੱਲ ਨਹੀਂ ਜਾ ਰਿਹਾ ਜੀ ਮੈਂ ਸਿਰਫ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਮੈਨੂੰ ਉਹ ਬੰਦਾ ਫੋਨ ਕਰਕੇ ਕਹਿ ਰਿਹਾ ਵੀ ਮੈਂ ਤੇ ਮੇਰਾ ਪਰਿਵਾਰ ਜੀ ਆਤਮਹੱਤਿਆ ਕਰਨ ਲੱਗਿਆ ਫਿਰ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਕਾਹਦੀ ਜ਼ਿੰਮੇਵਾਰੀ ਆਹ ਲੈਣੀ ਦੱਸ ਇਹ ਕੋਈ ਗੱਲ ਨਹੀਂ ਸਾਡੇ ਕਰਕੇ ਜਿਹੜਾ ਹੈਗਾ ਇਹ ਅਸੀਂ ਜ਼ਿੰਮੇਵਾਰ ਹੈ ਜੇ ਵੀ ਆਤਮਹੱਤਿਆ ਨਹੀਂ ਅਸੀਂ ਕਾਹਦੇ ਤੋਂ ਜ਼ਿੰਮੇਵਾਰ ਆ ਉਹ ਆਪਦੇ ਘਰ ਵਸਦਾ ਅਸੀਂ ਆਪਦੇ ਘਰ ਵਸਦੇ ਨਹੀਂ ਸਰ ਸਮਾਜਿਕ ਬਾਈਕਾਟ ਦਾ ਤਾਂ ਅਸੀਂ ਜੇ ਕਿਸਾਨੀ ਆਗੂ ਆਂ ਦੇ ਨਾਲ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਜੀ ਜੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰੀਏ ਕਿ ਉਹਨਾਂ ਨੂੰ ਪਤਾ ਵੀ ਤੁਸੀਂ ਸਮਾਜਿਕ ਬਾਈਕਾਟ ਵੀ ਜਾਂ ਉਹਨਾਂ ਨੇ ਕੋਈ ਕਾਲ ਦਿੱਤੀ ਆ ਵੀ ਪਿੰਡਾਂ 'ਚੋਂ ਜੇ ਨਹੀਂ ਕੋਈ ਆਉਂਦਾ ਤਾਂ ਉਹਦਾ ਸਮਾਜਿਕ ਬਾਈਕਾਟ ਕਰ ਦਿਓ ਚਲੋ ਅਸੀਂ ਨਹੀਂ ਕਰਦੇ ਬਾਕੀ ਗੱਲ ਤੇ ਫਿਰ ਉਹੋ ਹੀ ਆ ਨਾ ਵੀ ਜੇ ਹੁਣ ਅਗਲਾ ਨਹੀਂ ਕੋਈ ਵੀ ਤੁਰਦਾ ਕਿਸੇ ਦਾ ਗੱਲ ਆਉਂਦਾ ਤੇ ਫਿਰ ਕੀ ਉਹਨੂੰ ਆਖੀਏ ਉਹਨੂੰ ਜੁਰਮਾਨਾ ਲਾਓ ਜੀ ਤੁਸੀਂ ਜੋ ਮਤਾ ਪਾਸ ਕਰੋ ਇੱਕ ਇਹ ਥੋੜੀ ਨਾ ਜੀ ਵੀ ਤੁਸੀਂ ਕਹਿ ਦਿਓ ਵੀ ਬਾਈਕਾਟ ਇਹਨੂੰ ਬੁਲਾਏ ਉਹਨਾਂ ਦੀ ਵੀਰ ਜੀ ਮਤਾ ਪਾਇਆ ਸੀ ਚੱਲ 2500 ਰੁਪਇਆ ਠੰਡ ਨਾ ਦਾ ਦੇ ਦਿਓ ਨਾਲ ਚਲੋ ਕੋਈ ਗੱਲ ਨੀ ਜਾਣਦਾ ਨੀ ਜੇ ਹੁਣ ਮੇਰੀ ਧੀ ਵੀ ਗਈ ਆ ਮੇਰੀ ਪੋਤਰੀ ਵੀ ਗਈ ਆ ਪੋਤਰਾ ਵੀ ਉੱਥੇ ਗਿਆ ਹੈ ਪੁੱਤ ਵੀ ਗਿਆ ਹੈ ਹਾਂਜੀ ਚਲੋ ਤੁਹਾਡੀ ਗਈ ਪਰ ਉਹ ਉਹਦਾ ਇਹ ਕਹਿਣਾ ਵੀ ਮੈਂ ਇਕੱਲਾ ਇਕੱਲਾ ਪੁੱਤ ਆ ਤੇ ਮੇਰੀਆਂ ਅੱਗੇ ਦੋ ਧੀਆਂ ਉਹ ਕਹਿੰਦਾ ਵੀ ਮੈਂ ਧੀਆਂ ਨੂੰ ਛੋਟੀਆਂ ਨੂੰ ਛੱਡ ਕੇ ਕਿੱਥੇ ਜਾਵਾਂ ਜੀ ਅਸੀਂ ਮੈਂ ਤੈਨੂੰ ਆਪਦੀ ਦੱਸਦਾ ਵੀ ਉਹਦੀ ਤੇ ਅਸੀਂ ਮਤ ਜਿਉਂ ਸਾਡੇ ਪਿੰਡ ਆਣ ਕੇ ਬੈਠਾ ਨਾ ਸ਼ੇਰਪੁਰੋਂ ਅਸੀਂ ਤੇ ਉਹਦੀ ਮਤ ਕਰਦੇ ਰਹੇ ਹਾਂ ਕੋਈ ਅਸੀਂ ਉਹਦੇ ਨਾਲ ਕੋਈ ਲੜਾਈ ਥੋੜਾ ਨਹੀਂ ਸਮਾਜਿਕ ਬਾਈਕਾਟ ਵਾਲੀ ਤਾਂ ਜੀ ਮੈਂ ਜੇ ਹੁਣ ਮੈਂ ਕਿਸਾਨ ਆਗੂਆਂ ਨੂੰ ਵੀ ਪੁੱਛਣਾ ਬਈ ਕਿਤੇ ਤੁਹਾਡੀ ਕਿਸੇ ਦੀ ਕਾਲ ਤਾਂ ਨਹੀਂ ਹੈਗੀ ਸੰਯੁਕਤ ਕਿਸਾਨ ਮੋਰਚੇ ਦੀ ਬਈ ਜੇ ਪਿੰਡਾਂ 'ਚੋਂ ਕੋਈ ਬੰਦਾ ਨਹੀਂ ਹੁੰਦਾ ਤਾਂ ਸਮਾਜਿਕ ਬਾਈਕਾਟ ਕਰ ਦਿਓ ਇਹ ਤਾਂ ਗਲਤ ਗੱਲ ਹੈ ਨਾ ਜੀ ਤੁਸੀਂ ਇਹ ਗੱਲ ਜਿਹੜੀ ਉਹ ਤੇ ਆਓ ਨਾ ਵੀ ਚਲੋ ਅਸੀਂ ਆਖਿਆ ਵੀ ਤੂੰ ਆਪ ਨਹੀਂ ਜਾ ਸਕਦਾ ਤੇ ਕੋਈ ਨਹੀਂ ਤੂੰ ਨੌਕਰੀ ਤੇ ਵੀ ਲੱਗਾ ਹੈ ਸਾਰਾ ਕਾਰੋਬਾਰ ਵੀ ਹੈ ਤੇਰਾ ਸਰ ਤੁਸੀਂ ਇੱਕ ਵਾਰ ਨਾ ਪੰਚਾਇਤ ਨਾਲ ਗੱਲ ਕਰ ਲਓ ਨਹੀਂ ਤਾਂ ਇਹ ਗੱਲ ਬਹੁਤ ਵੱਧ ਜਾਣੀ ਹੈ ਜੀ ਤੇ ਕੋਈ ਉਹਨੇ ਕੋਈ ਐਕਸ਼ਨ ਕਰ ਲਿਆ ਬੰਦੇ ਨੇ ਤਾਂ ਫਿਰ ਤੁਹਾਨੂੰ ਉਲਟਾ ਪੁੱਠਾ ਪੈ ਜਾਊਗਾ ਚਲੋ ਅਸੀਂ ਅੱਜ ਤੇ ਸਾਡੇ ਮਰ ਗਈ ਇੰਦਰਜੀਤ ਜੀਰਾ ਮਰ ਗਿਆ ਤੇ ਉੱਥੇ ਚੱਲੇ ਸੰਸਕਾਰ ਤੇ ਕੋਈ ਨੀ ਕਰਦੇ ਸਾਰੇ ਬਹਿ ਕੇ ਉਹਦੇ ਨਾਲ ਵੀ ਕਰਦੇ ਸਾਰੇ ਰਲ ਕੇ ਇਹ ਕੋਈ ਮਰਨ ਵਾਸਤੇ ਥੋੜਾ ਆਪਾਂ ਇਕੱਠੇ ਹੁੰਦੇ ਆ ਚਲੋ ਠੀਕ ਹੈ ਤੇ ਇਸ ਮਾਮਲੇ ਵਿੱਚ ਜਦੋਂ ਸੁਖਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਕਿਸੇ ਬਾਹਰਲੇ ਪਿੰਡ ਤੋਂ ਇਸ ਪਿੰਡ 'ਚ ਵਸੇ ਹੋਏ ਨੇ ਜਿਸ ਕਰਕੇ ਉਹਨਾਂ ਨਾਲ ਰੰਜਿਸ਼ ਰੱਖੀ ਜਾ ਰਹੀ ਹੈ ਅਸੀਂ ਕਿਸਾਨ ਆਗੂਆਂ ਦੇ ਧਿਆਨ ਵਿੱਚ ਵੀ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਕੀ ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤਾਂ ਨਹੀਂ ਕਿ ਜੇਕਰ ਕੋਈ ਵਿਅਕਤੀ ਮੋਰਚੇ 'ਤੇ ਨਾ ਆਵੇ ਤਾਂ ਉਸਦਾ ਸਮਾਜਿਕ ਜਾਂ ਧਾਰਮਿਕ ਬਾਈਕਾਟ ਕਰ ਦਿੱਤਾ ਜਾਵੇ ਜੇਕਰ ਅਜਿਹਾ ਨਹੀਂ ਹੈ ਤਾਂ ਉਹਨਾਂ ਨੂੰ ਵੀ ਪੰਚਾਇਤ ਕੋਲੋਂ ਹੁਣ ਸਵਾਲ ਪੁੱਛਣੇ ਚਾਹੀਦੇ ਨੇ ਕਿ ਉਹਨਾਂ ਨੂੰ ਅਜਿਹਾ ਅਧਿਕਾਰ ਦਿੱਤਾ ਤਾਂ ਦਿੱਤਾ ਕਿਸਨੇ ਖੈਰ ਤੁਸੀਂ ਸੁਖਬੀਰ ਸਿੰਘ ਦੀ ਇੱਕ ਗੱਲਬਾਤ ਸੁਣੋ ਹੈਲੋ ਹਾਂਜੀ ਹਾਂਜੀ ਸੁਖਬੀਰ ਸਿੰਘ ਜੀ ਕੀ ਗੱਲ ਹੋਈ ਸੀ ਇੱਕ ਵਾਰ ਜ਼ਰਾ ਦੱਸੋਗੇ ਕਿਉਂਕਿ ਮੇਰੀ ਗੁਰਨਾਮ ਸਿੰਘ ਦੇ ਨਾਲ ਗੱਲਬਾਤ ਹੁੰਦੀ ਹੈ ਹਾਂਜੀ ਉਹ ਮੈਨੂੰ ਕਹਿੰਦੇ ਨੇ ਵੀ ਅਸੀਂ ਇੱਕ ਮਤਾ ਪਾਸ ਕਰਕੇ ਪੰਚਾਇਤ ਨੇ ਜੁਰਮਾਨਾ ਰੱਖਿਆ ਇਹ ਪਿੰਡ ਤਾਂ 2500 ਰੁਪਇਆ ਵੀ 8 ਦਿਨ ਦਾ ਵੀ 2500 ਰੁਪਇਆ ਜੁਰਮਾਨਾ ਦੇ ਦੇਣ ਕਹਿੰਦੇ ਇਹ ਜੁਰਮਾਨਾ ਨਹੀਂ ਦੇਣ ਨੂੰ ਮੰਨੇ ਇਸ ਕਰਕੇ ਇਹਨਾਂ ਦਾ ਗੱਲ ਜਿਹੜੀ ਬਾਈਕ ਇਹ ਕਹਿੰਦੇ ਵੀ ਤੁਸੀਂ ਮੇਰਾ ਬਾਈਕਾਟ ਹੀ ਕਰ ਦਿਓ ਤੁਸੀਂ ਕਿਹਾ ਇਹ ਗੱਲ ਉਹ ਕਹਿੰਦੇ ਆ
ਨਹੀਂ ਜੁਰਮਾਨੇ ਬਾਰੇ ਉਦੋਂ ਕੋਈ ਗੱਲ ਨੀ ਹੋਈ, ਤੁਹਾਨੂੰ ਪਤਾ ਹੈਗਾ ਸਿਰਫ ਦੋ ਲੈਣਾ ਦੇ ਵਿੱਚ ਗੱਲ ਹੋਈ ਆ। ਉਹ ਕਹਿੰਦੇ ਸਾਡੇ ਨਾਲ ਦਿੱਲੀ ਕਹਿੰਦੇ ਚਲੋ ਗਏ, ਮੈਂ ਮੈਂ ਨਹੀਂ ਜਾ ਸਕਦੇ, ਨਹੀਂ ਜਾ ਸਕਦਾ। ਉਹ ਕਹਿੰਦੇ ਵੀ ਤੁਸੀਂ ਜਾ ਕਿਉਂ ਨੀ ਸਕਦੇ, ਉਹਦਾ ਕਾਰਨ ਕੀ ਹੈ? ਕਾਰਨ ਇਹ ਆ ਕਿ ਇੱਕ ਤਾਂ ਮੇਰੀਆਂ ਦੋ ਬੇਟੀਆਂ ਜਵਾਨ ਆ, ਘਰ ਦੇ ਵਿੱਚ ਹੋਰ ਕੋਈ ਨੀ ਹੈਗਾ, ਉਹਨਾਂ ਨੂੰ ਮੈਂ ਛੱਡ ਕੇ ਨੀ ਜਾ ਸਕਦਾ ਰਾਤ। ਇੱਕ ਮੇਰੀ ਜਿਹੜੀ ਡਿਊਟੀ ਆ ਪ੍ਰਾਈਵੇਟ ਡਿਊਟੀ ਆ, ਇੱਕ ਦਿਨ ਤੋਂ ਬਾਅਦ ਛੁੱਟੀ ਨੀ ਮਿਲਦੀ ਇੱਥੇ, ਉਸ ਤੋਂ ਬਾਅਦ ਨੌਕਰੀ ਖਤਮ ਕਰ ਦਿੰਦੇ ਆ। ਅੱਛਾ ਜੀ, ਕਈ ਵਾਰੀ ਮੇਰੀ ਡਿਊਟੀਆਂ ਰਾਤ ਹੁੰਦੀ ਆ, ਉਹ ਅਚਾਨਕ ਲੱਗ ਸਕਦੀ। ਤੁਸੀਂ ਜਿਹੜਾ ਮੋਰਚਾ ਲੱਗਿਆ ਹੋਇਆ ਉਹਨੂੰ ਵੈਸੇ ਹਮਾਇਤ ਕਰਦੇ ਹੋ ਤੁਸੀਂ? ਹਾਂਜੀ, ਹਮਾਇਤ ਕਰਦੇ ਹਾਂ। ਮੇਰਾ ਜਿਹੜਾ ਪਿੰਡ ਆ ਉਹ ਇਹ ਪਿੰਡ ਨਹੀਂ ਗਾ, ਮੇਰੀ ਜਿਹੜੀ ਜ਼ਮੀਨ ਆ ਉਹ ਸ਼ੇਰਪੁਰ ਤਖਤੂਵਾਲਾ ਵਿੱਚ ਆ। ਤੁਸੀਂ ਦੂਜੇ ਪਿੰਡ ਤੋਂ ਆ ਕੇ ਇੱਥੇ ਵਸੇ ਹੋ, ਉਹਦੀ ਰੰਜਿਸ਼ ਤਾਂ ਨਹੀਂ ਕੱਢੀ ਜਾ ਰਹੀ? ਹਾਂ, ਇਹੀ ਕਰਾ। ਅੱਛਾ ਜੀ, ਅਸਲੀ ਰੰਜਿਸ਼ ਇਹ ਆ ਕਿ ਸਰਪੰਚ ਨਾਲ ਮੇਰੇ ਨਾਲ ਪਿਛਲੇ 6 ਮਹੀਨੇ ਪਹਿਲਾਂ ਸਰਪੰਚ ਨਾਲ ਥੋੜ੍ਹੀ ਜਿਹੀ ਮੇਰੀ ਤਾਂ ਠਾਂ ਹੋਈ ਸੀ, ਉਸ ਗੱਲ ਦੀ ਰੰਜਿਸ਼ ਕੱਢੀ ਜਾ ਰਹੀ ਹੈ। ਅੱਛਾ ਜੀ, ਤੇ ਮੇਰਾ ਸ਼ੇਰਪੁਰਾ, ਮੇਰੀ ਜ਼ਮੀਨ ਵੀ ਉੱਥੇ ਆ, ਉੱਥੇ ਮੇਰੇ ਚਾਚਾ ਨੇ ਤੁਹਾਨੂੰ ਆ ਕੇ ਕੀ ਕਿਹਾ? ਆਣ ਕੇ ਤੁਹਾਡੇ ਘਰ ਆ ਕੇ ਕੀ ਕਹਿੰਦੇ ਆ ਤੁਹਾਨੂੰ? ਘਰ ਆਣ ਕੇ ਇਹ ਗੁਰਦੁਆਰੇ ਦੇ ਗ੍ਰੰਥੀ ਨੇ ਆਣ ਕੇ ਘਰੇ ਆਣ ਕੇ ਕਿਹਾ ਵਾ ਵੀ ਸਾਨੂੰ ਇਹ ਕਿਹਾ ਗਿਆ ਵੀ ਉਹਦੇ ਨਾਲ ਕਿਸੇ ਕਿਸਮ ਦਾ ਕੋਈ ਮਿਲਵਰਤਨ ਨਹੀਂ ਰੱਖਣਾ, ਨਾ ਉਹਨੂੰ ਕਿਸੇ ਪਿੰਡ 'ਚ ਪਾਰਟੀ ਜੋੜੀ 'ਤੇ ਲਾਉਣਾ ਵਾ। ਅੱਛਾ, ਵੀ ਸਮਾਜਿਕ ਬਾਈਕਾਟ ਕੀਤਾ ਜਾ। ਹਾਂ, ਸਮਾਜਿਕ ਬਾਈਕਾਟ ਜਿਵੇਂ ਹੁੰਦਾ, ਪਰ ਸਮਾਜਿਕ ਬਾਈਕਾਟ ਤੇ ਇਹ ਧਾਰਮਿਕ ਬਾਈਕਾਟ ਵਿੱਚ ਜਿਹੜਾ ਫਰਕ ਆ ਉਹ ਤਾਂ ਸਮਝਣਾ ਚਾਹੀਦਾ ਨਾ। ਇਹ ਤਾਂ ਧਾਰਮਿਕ ਬਾਈਕਾਟ ਹੋ ਗਿਆ, ਇਹ ਕੋਈ ਸਮਾਜਿਕ ਬਾਈਕਾਟ ਥੋੜਾ ਹੋਇਆ, ਜਿਹੜੇ ਗੁਰੂ ਘਰ ਨਾਲ ਤੋੜ ਦੇਣਾ ਕਿਸੇ ਨੂੰ। ਕਿਹੜੇ ਕਿਹੜੇ ਲੋਕ ਨੇ ਇਹਦੇ ਵਿੱਚ ਸ਼ਾਮਿਲ, ਕਿਹੜੇ ਕਿਹੜੇ ਲੋਕ ਨੇ? ਨਹੀਂ, ਜਿਹੜੇ ਕਿਸਾਨੀ ਮੋਰਚੇ ਨਾਲ ਜਿਹੜਾ ਮੇਰਾ ਜੁੜਿਆ ਹੋਣਾ ਜਾਂ ਕਿਵੇਂ ਆ, ਉਹ ਮੈਂ ਬਿਲਕੁਲ ਜੁੜਿਆ ਹੋਇਆ ਵਾਂ। ਮੇਰੇ ਚਾਰ ਭਰਾ ਜਿੱਥੇ ਰਹਿੰਦੇ ਆ ਉੱਥੇ ਮੇਰੀ ਜ਼ਮੀਨ ਆ। ਉਹ ਫਰਵਰੀ ਦੇ ਵਿੱਚ ਮੇਰੇ ਚਾਰ ਭਤੀਜੇ ਉੱਥੇ ਗਏ ਸੀਗੇ ਮੋਰਚੇ ਦੇ ਵਿੱਚ, 8 ਦਿਨ ਲਾ ਕੇ ਆਇਆ, ਤੇ ਜਿੱਥੇ ਇੱਥੇ ਵਾੜਾ ਪਾਉਣ ਦੀ ਟਰਾਲੀ ਖੜੀ ਆ ਉੱਥੇ ਵੀ ਜਾ ਕੇ ਆਏ ਆ, ਇਹਨਾਂ ਨੂੰ ਮਿਲ ਕੇ ਆਏ ਆ। ਉਹਨਾਂ ਨੇ ਮੈਨੂੰ ਰੋਕਿਆ ਸੀ ਵੀ ਚਾਚਾ ਤੂੰ ਨੀ ਜਾਣਾ, ਤੇਰੇ ਘਰ ਦੇ ਹਾਲਾਤ ਜਿਹੜੇ ਆ ਜਾਣ ਵਾਲੇ ਨਹੀਂ ਹੈਗੇ। ਗੁਰਨਾਮ ਸਿੰਘ ਆ ਜਿਹੜਾ ਕਰਤਾ ਧਰਦਾ ਵਾ, ਜਿਹੜਾ ਕਿਸਾਨ ਗੁਰਦੁਆਰੇ ਦਾ ਵੀ ਕਰਤਾ ਧਰਦਾ ਵਾ, ਤੇ ਤੁਹਾਡੀ ਹੋਰ ਆਡੀਓ ਗੁਰਨਾਮ ਸਿੰਘ ਨਾਲ ਗੱਲਬਾਤ ਦੀ ਆਉਂਦੀ, ਉਹਦੇ ਵਿੱਚ ਤੁਸੀਂ ਕਹਿੰਦੇ ਮੈਂ ਆਤਮ ਹੱਤਿਆ ਕਰ ਲੈਣੀ। ਹਾਂ, ਕਿਉਂਕਿ ਹੁਣ ਪਿੰਡ ਦੇ ਜਿਹੜੇ ਮੈਂਬਰ ਸਰਪੰਚ ਜਿਹੜੇ ਨੇ ਉਹ ਪ੍ਰਚਾਰ ਕਰਦੇ ਪਏ ਵੀ ਅਸੀਂ ਮਸਟ ਨੂੰ ਇਸ ਗੱਲੋਂ ਵੀ ਕੱਟ ਆਫ ਕਰਦਾ ਵਾ, ਇਸ ਚੀਜ਼ ਦਾ ਬਾਈਕਾਟ ਕਰਦਾ ਵਾ, ਤੇ ਇਹ ਨਮੋਸ਼ ਜਿਹੜੀ ਆ ਮੈਂ ਸਹਿ ਨਹੀਂ ਕਰ ਸਕਦਾ। ਮਤਲਬ ਕਿ ਉਹ ਤੋਂ ਬਾਅਦ ਤੁਸੀਂ ਮਾਨਸਿਕ ਤਣਾਅ ਦੇ ਵਿੱਚ ਹੋ? ਹਾਂ, ਮੈਂ ਬਿਲਕੁਲ ਮੈਂ ਆਪਾਂ ਖੋ ਬੈਠਾ ਵਾਂ। ਮੈਂ ਜਿਹੜਾ ਮੈਂ ਸਮਾਜਿਕ ਜਿਹੜੀ ਕ੍ਰਿਟੀਸਾਈਜ਼ ਸਮਾਜਿਕ ਜਿਹੜਾ ਬਾਈਕਾਟ ਆ ਉਹ ਸਹਿਣ ਕਰ ਸਕਦਾ ਵਾ, ਪਰ ਮੈਂ ਧਾਰਮਿਕ ਜਿਹੜਾ ਬਾਈਕਾਟ ਮੇਰਾ ਕੀਤਾ ਜਾ ਰਿਹਾ, ਗੁਰੂ ਘਰ ਨੂੰ ਤੋੜਿਆ ਜਾ ਰਿਹਾ ਵਾ, ਉਹ ਮੈਂ ਬਿਲਕੁਲ ਸਹਿ ਨਹੀਂ ਕਰ ਸਕਦਾ। ਇਹਦੇ ਨਾਲ ਬੜਾ ਮਰਿਆ ਚੰਗਾ ਵਾ। ਚਲੋ, ਕੋਈ ਨਾ, ਅਜਿਹਾ ਕੋਈ ਕਦਮ ਨਹੀਂ ਚੁੱਕਣਾ ਤੁਸੀਂ ਕੋਈ ਪਰਿਵਾਰ ਦੇ ਨਾਲ ਜਾਂ ਆਪਣੇ ਪਿਤਾ ਦੇ ਨਾਲ ਕਿਸੇ ਤਰ੍ਹਾਂ ਦੇ ਨਾਲ, ਹਨਾ, ਕਿਉਂਕਿ ਉਹਦੇ ਵਿੱਚ ਅਸੀਂ ਮੈਂ ਵੀ ਗੁਰਨਾਮ ਸਿੰਘ ਨੂੰ ਕਹਿ ਕੇ ਹਟਿਆ, ਪੁੱਛ ਕੇ ਹਟਿਆ ਉਹਨਾਂ ਨੂੰ ਵੀ ਬਈ ਫਿਰ ਜ਼ਿੰਮੇਵਾਰੀ ਲੈਂਦੇ। ਉਹ ਕਹਿੰਦੇ ਨਹੀਂ ਨਹੀਂ ਅਸੀਂ, ਉਹ ਉਹਨਾਂ ਨੇ ਮੈਨੂੰ ਇਹ ਕਿਹਾ ਬਈ ਅਸੀਂ ਹੁਣ ਜਿਹੜਾ ਇੰਦਰਜੀਤ ਸਿੰਘ ਜੀਰਾ ਦਾ ਦੇਹਾਂਤ ਹੋਇਆ ਉੱਥੇ ਸੰਸਕਾਰ ਚੱਲੇ, ਆ ਕੇ ਕਹਿੰਦੇ ਅਸੀਂ ਮਸਲਾ ਸੈੱਟ ਕਰ ਲੈਂਦੇ ਹਾਂ ਵੀ ਮਰਨਾ ਨਹੀਂ ਹੈਗਾ ਤੇ ਨਾ ਹੀ ਬਈ ਅਸੀਂ ਜੋ ਵੀ ਹੈਗੀ ਆ ਇੱਕ ਗੱਲ ਜਿਹੜੀ ਇਹ ਜਿਹੜੀ ਗੱਲ ਆ ਮੈਂ ਕੁਲਵੀਰ ਸਿੰਘ ਜੀਰਾ ਦੇ ਨੋਟਿਸ ਵਿੱਚ ਲਿਆਂਦੀ ਹੋਈ ਆ, ਉਹਨਾਂ ਨੂੰ ਮੈਂ ਪਰਸਨਲੀ ਮਿਲ ਚੁੱਕਿਆ ਵਾਂ। ਉਹਨਾਂ ਨੇ ਕੀ ਕਿਹਾ ਤੁਹਾਨੂੰ? ਉਹ ਕਹਿੰਦੇ ਵੀ ਮੈਂ ਤੁਹਾਡਾ ਕੱਲ੍ਹ ਸ਼ਾਮ ਤੱਕ ਵੀ ਉੱਧਰੋਂ ਉਹਨੇ 2 ਦਿਨ ਹੋ ਗਏ, ਉਹਨਾਂ ਨੇ ਕਿਹਾ ਕੱਲ੍ਹ ਸ਼ਾਮ ਤੱਕ ਤੁਹਾਡਾ ਮਸਲਾ ਜਿਹੜਾ ਮੈਂ ਨਿਬੇੜ ਦੂੰਗਾ, ਤੁਹਾਡਾ ਬਾਈਕਾਟ ਜਿਹੜਾ ਉਹ ਕੈਂਸਲ ਕਰਾ ਕੇ ਰਹੂੰਗਾ, ਕਿਉਂਕਿ 100 ਮਜ਼ਬੂਰੀਆਂ ਹੁੰਦੀਆਂ ਬੰਦਿਆਂ ਦੀਆਂ। ਨਹੀਂ, ਕੋਈ ਗੱਲ ਨਹੀਂ, ਇਹਦੇ ਵਿੱਚ ਜੇਕਰ ਕੋਈ ਸਟੈਂਡ ਨਹੀਂ ਲਏਗਾ ਤਾਂ ਅਸੀਂ ਕਿਸਾਨ ਆਗੂਆਂ ਨੂੰ ਵੀ ਜਿਹੜੇ ਮੋਰਚੇ ਤੇ ਬੈਠੇ, ਕਿਉਂਕਿ ਕਿਸੇ ਦੀ ਮਜ਼ਬੂਰੀ ਦਾ ਫਾਇਦਾ ਔਰ ਧੱਕੇ ਦੇ ਨਾਲ, ਜੇ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਜੁਰਮਾਨਾ ਨਹੀਂ ਕਿਹਾ ਗਿਆ, ਸਾਨੂੰ ਉਹ ਜੁਰਮਾਨਾ ਕਹਿੰਦੇ, ਤੁਸੀਂ ਜੁਰਮਾਨਾ ਭਰਨ ਨੂੰ ਤਿਆਰ ਹੋਵੋਗੇ ਜਿਹਨਾਂ ਨੇ ਮਤਾ ਪਾਸ ਦਿੱਤਾ? ਜੁਰਮਾਨੇ ਬਾਰੇ ਜਿਹਨੇ ਇਹ ਬਾਈਕਾਟ ਇਹਨਾਂ ਨੇ ਕੀਤਾ, ਉਸ ਅਗਲੇ ਦਿਨ ਮੈਂ ਜਿਹੜੇ 2-3 ਮੈਂਬਰ ਹੋਰ ਸੀ ਉਹਨਾਂ ਨੂੰ ਘਰੇ ਸੱਦ ਕੇ ਕਿਹਾ ਸੀਗਾ ਵੀ ਜੇ ਤੁਸੀਂ ਬਾਕੀ ਘਰਾਂ ਤੋਂ 25-25 ਰੁਪਇਆ ਲੈ ਲਿਆ ਤਾਂ ਮੇਰੇ ਤੋਂ ਵੀ ਲੈ ਲਓ। ਉਹ ਕਹਿੰਦੇ ਵੀ ਹੁਣ ਤੁਹਾਡੇ ਤੋਂ ਜੁਰਮਾਨਾ ਨਹੀਂ ਲੈਣਾ, ਤੁਹਾਡੇ ਤੋਂ ਜੇ ਤੁਸੀਂ ਅੱਗੇ 8 ਦਿਨ ਤੁਹਾਨੂੰ ਕਿਹਾ ਸੀ ਹੁਣ ਤੁਹਾਨੂੰ 16 ਦਿਨ ਲੈ ਕੇ ਜਾਵਾਂਗੇ। ਮੈਨੂੰ ਕਹਿੰਦੇ ਸਾਡੀ ਜੇ ਤੁਸੀਂ ਆਪ ਨਹੀਂ ਜਾ ਸਕਦੇ ਤੇ ਕੁੜੀਆਂ ਸਾਡੇ ਨਾਲ ਭੇਜ ਦਿਓ, ਮੈਂ ਕੁੜੀਆਂ ਕਿਵੇਂ ਭੇਜ ਸਕਦਾ ਇਹਨਾਂ ਨਾਲ? ਠੀਕ ਹੈ, ਬਿਲਕੁਲ ਸਹੀ ਹੈ। ਕੋਈ ਨਹੀਂ, ਤੁਸੀਂ ਬੇਫਿਕਰ ਰਹੋ, ਕੋਈ ਤੁਹਾਡਾ ਸਾਥ ਨਹੀਂ ਦਊਗਾ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਹਾਂ। ਇਹ ਕੋਈ ਤੁੱਕ ਨਹੀਂ ਬਣਦੀ, ਅਸੀਂ ਇਹ ਵੀ ਕਹਿੰਦੇ ਹਾਂ ਵੀ ਕਿਸੇ ਦੇ ਸਮਾਜਿਕ ਬਾਈਕਾਟ ਦਾ ਅਧਿਕਾਰ ਕਿਹਨਾਂ ਦੇ ਦਿੱਤਿਆ? ਕੋਈ ਇੱਕ ਪਾਸੇ ਤਾਂ ਅਸੀਂ ਆਪਣੇ ਹੱਕਾਂ ਦੀ ਗੱਲ ਕਰ ਰਹੇ ਹਾਂ ਵੀ ਇਹ ਹੱਕ ਹੈ ਜੀ, ਸਰਕਾਰ ਲੋਕਤੰਤਰੀ ਦੇਸ਼ ਆ, ਸਭ ਨੂੰ ਆਵਾਜ਼ ਬੁਲੰਦ, ਤੇ ਦੂਜੇ ਪਾਸੇ ਜੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਜਾਣਾ ਚਾਹੁੰਦੇ ਜਾਂ ਤੁਹਾਡੀ ਮਜਬੂਰੀ ਹੈ ਤੇ ਉੱਥੇ ਤੁਹਾਡਾ ਬਾਈਕਾਟ ਕੀਤਾ ਜਾਂਦਾ, ਇਹ ਵੀ ਤਾਂ ਫਿਰ ਇੱਕ ਪਾਸੇ। ਇਹ ਕਿਸਾਨ ਆਗੂ ਇਸ ਬਾਰੇ ਗੰਭੀਰ ਹੋ ਰਹੇ ਹਾਂ,
ਤੁਹਾਡ ਤੋਂ ਫਿਕ ਬੇਫਿਕਰ ਰਹੋ ਇਸ ਬਾਰੇ ਹੁਣ ਕਿਸਾਨ ਆਗੂ ਵੀ ਬੋਲਣਗੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਬੋਲਣਗੇ ਜੇ ਤੁਹਾਡੇ ਨਾਲ ਸੈਟਰਿੰਗ ਨਹੀਂ ਕਰਦੇ ਕੱਲ੍ਹ ਤੱਕ ਪਰਸੋਂ ਤੱਕ ਸਾਨੂੰ ਜ਼ਰੂਰ ਕਾਲ ਕਰਿਓ ਸਾਡੀ ਟੀਮ ਤੁਹਾਡੇ ਇੱਥੇ ਆਵੇਗੀ ਕਿਉਂਕਿ ਮੈਂ ਹੁਣ ਬੁਖਾਰ ਦੇ ਵਿੱਚ ਹੈਗਾ ਮੈਂ ਨਹੀਂ ਆ ਸਕਦਾ ਪਰ ਮੈਂ ਜ਼ਰੂਰ ਉੱਥੇ ਟੀਮ ਤੁਹਾਡੇ ਤੱਕ ਜ਼ਰੂਰ ਭੇਜਾਂਗੇ ਅਸੀਂ ਪੰਜਾਬੀ ਲੋਕ ਚੈਨਲ ਵੱਲੋਂ ਅਤੇ ਸ਼ੁਕਰੀਆ ਜੀ ਹਾਂ ਇਸ ਤਰ੍ਹਾਂ ਕੋਈ ਨਹੀਂ ਹੈਗਾ ਵੀ ਕਿਸੇ ਦਾ ਬਾਈਕਾਟ ਕਰ ਦਿਓ ਕਿਸੇ ਨੇ ਕਿਸੇ ਨੂੰ ਅਧਿਕਾਰ ਨਹੀਂ ਦਿੱਤਾ ਸਭ ਨੂੰ ਜਿਉਣ ਦਾ ਹੱਕ ਹੈ ਅਤੇ ਅਸੀਂ ਤਾਂ ਉਹ ਲੋਕ ਹਾਂ ਕਿਸਾਨ ਤਾਂ ਉਹ ਆ ਜਿਹੜਾ ਹਰਦਾ ਇੱਕ ਢਿੱਡ ਭਰਦਾ ਅਤੇ ਤੁਸੀਂ ਲੱਤ ਮਾਰ ਰਹੇ ਹੋ ਕਿਸੇ ਦਾ ਇਹ ਨਹੀਂ ਚੱਲੂਗਾ ਕੁਛ ਲੋਕਾਂ ਦੀ ਰੰਜਿਸ਼ ਦਾ ਜੇਕਰ ਤੁਸੀਂ ਸ਼ਿਕਾਰ ਹੋ ਰਹੇ ਹੋ ਤਾਂ ਸਾਨੂੰ ਜ਼ਰੂਰ ਦੱਸਿਓ ਓਕੇ ਸ਼ੁਕਰੀਆ ਸ਼ੁਕਰੀਆ ਇੱਕ ਪਾਸੇ ਅਸੀਂ ਆਜ਼ਾਦੀ ਦੀਆਂ ਗੱਲਾਂ ਕਰ ਰਹੇ ਹਾਂ ਅਤੇ ਸਰਕਾਰਾਂ ਨੂੰ ਇਹ ਦੱਸ ਰਹੇ ਹਾਂ ਕਿ ਮੋਰਚਾ ਲਗਾਉਣਾ ਸਾਡਾ ਸੰਵਿਧਾਨਕ ਹੱਕ ਹੈ ਅਤੇ ਇਸ ਨੂੰ ਕੋਈ ਵੀ ਰੋਕ ਨਹੀਂ ਸਕਦਾ ਅਤੇ ਦੂਜੇ ਪਾਸੇ ਜੇਕਰ ਕੋਈ ਇਸ ਮੋਰਚੇ ਵਿੱਚ ਮਜ਼ਬੂਰੀ ਬਸ ਜਾਣ ਤੋਂ ਇਨਕਾਰ ਕਰ ਦਿੰਦਾ ਤਾਂ ਉਸ ਦੇ ਨਾਲ ਅਜਿਹਾ ਵਰਤਾਅ ਕੀਤਾ ਜਾਂਦਾ ਇਸ ਦਾ ਐਕਸ਼ਨ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਜ਼ਰੂਰ ਲੈਣਾ ਚਾਹੀਦਾ ਪੰਜਾਬੀ ਲੋਕ ਚੈਨਲ ਵੀ ਇਸ ਪਿੰਡ ਦੀ ਪੰਚਾਇਤ ਨੂੰ ਚੇਤਾਵਨੀ ਦਿੰਦਾ ਕਿ ਜੇਕਰ ਅਜਿਹਾ ਵਰਤਾਅ ਜਾਰੀ ਰੱਖਿਆ ਗਿਆ ਤਾਂ ਪੰਚਾਇਤ ਦੇ ਮੈਂਬਰਾਂ ਨੂੰ ਉਹਨਾਂ ਦੇ ਪਿੰਡ ਆ ਕੇ ਸਵਾਲ ਕੀਤੇ ਜਾਣਗੇ ਜਿਨ੍ਹਾਂ ਦੇ ਜਵਾਬ ਫਿਰ ਉਹਨਾਂ ਨੂੰ ਹਰ ਹਾਲ ਦੇਣੇ ਪੈਣਗੇ ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ